सत श्री अकाल, तुसीं देख रहे हो द पंजाब टीवी। तो मैं आ जज सिंह चाहल ते अज दे पंजाबी प्राइम टाइम दे विच तुहाडा बहुत बहुत स्वागत है। अज दे प्राइम टाइम दे विच गल करांगे करोना दी महामारी दी। अरविंद केजरीवाल ने करोना दे इलाज लई एक आस जगाई है। कैप्टन अमरिंदर सिंह किसानां दे नाल वीडियो कॉलां करदे फिरदे ने। किवें राशन दे लई लोकां नूं दर दर दीआं ठोकरां खाणीआं पै रहीआं ने। सुखपाल सिंह खैरा ने कैप्टन अमरिंदर सिंह दी पोल खोली है ते श्री अकाल तख्त साहिब दे जथेदार ज्ञानी हरप्रीत सिंह सरकारां ते गर्म क्यों होंदे फिरदे ने। सारे मुद्दों बारे गल करांगे, तुहानू जाणू करवावांगे, पर सब तो पहला गल करदे आ करोना महामारी दी, जो कि लगातार विकराल रूप धारदी दिखाई दिंदी है। शुरू करदे आ दुनिया भर के अंकड़ियां तो। दुनिया भर के अंकड़ियां की जेकर गल करिए 27,29,274 लोग करोना पॉजिटिव हुण तक पाए जा चुके ने। इस दे नाल पीड़ित हो चुके ने। ठीक होयां दी गल करिए 7.5 लाख के करीब यह अंकड़ा पहुँचता दिखाई दिंदा है। जेकर ठीक बिल्कुल अंकड़े की गल करिए अंकड़ा है 7,48,876 जो लोग करोना मात दे चुके ने, ठीक हो चुके ने पूरी दुनिया के। मौतों की गल करिए 2 लाख के वालू वधदा यह अंकड़ा दिखाई देता है। 1,91,614 लोग पूरी दुनिया के करोना के करके अपनी जान गुआ चुके ने। मनुखता दे लई पृथ्वी दे लई ये बहुत सोगमई एक दुखदाई गल है कि 2 लाख दे वाले अंकड़ा वाधा दिखाई देंदा है। पूरी मनुखता इस करके शायद डरी हुई है कि इन्नियां ज़्यादा मौतां धरती ते हो रही ने, मनुख कुछ भी नहीं कर पा रहा है। सब तो माड़ा हाल उस देश का ही है जो कि सारी दुनिया को दबके मारता फिरता है, अमरीका। महाशक्ति अमरीका का सब तो बुरा हाल है। उतों के अंकड़ों की जेकर गल करिए 9 लाख के वल वधदे अंकड़े दिखाई देते हैं। अमरीका दे विच 8,90,027 लोग करोना तो पीड़ित हो चुके ने, पॉजिटिव केस पाए जा चुके ने। ठीक हुए ने 82,843 लोग, मौत 50,000 का अंकड़ा पार कर चुकी ने। अमरीका दे विच 50,000 तो वध लोग 50,372 लोग करोना के करके अपनी जान गुआ चुके ने। अमरीका इस दे विच अजे तक कुछ भी नहीं कर पा रहा, जो कि बहुत दुख की गल है, क्योंकि जदों भी दुनिया दे विच कोई गल हुंदी है तां अमरीका ही हुंदा है जिहड़ा कहिंदा है कि असीं सब तो उच्चे हाँ, सब तो अमीर हाँ, सब तो विकसित हाँ। पर हुण करोना की महामारी दे विच सब तो ज़्यादा नुकसान उन्हां दा ही हुंदा दिखाई दिंदा है। हुण आउंदे हां अपने देश भारत दे वल, जिथे अंकड़ा लगातार वध रहा, भावें अमरीका वांग नहीं पर वध इत्थे भी रहा है। जेकर गल करिए भारत के अंकड़ों की, तो पॉजिटिव केस हुण तक 23,452 लोग भारत दे विच करोना पॉजिटिव हो चुके ने, पीड़ित हो चुके ने। ठीक होयां दी गल करिए 5,000 दे वाले अंकड़ा वधदा दिखाई दिंदा है। 4,814 लोग भारत दे विच करोना तो ठीक हो चुके ने, करोना नूं मात दे चुके ने, इन्हां दा करोना हुण नैगेटिव आ चुक्या है। मौतां लगातार वध रहीआं ने, 723 लोग अज दे दिन तक भारत दे विच करोना दे करके अपनी जान गुआ चुके ने। 723 मौतां भारत दे विच हो चुकियां ने। हुण आउंदे आ अपने सूबे पंजाब दे वल। पंजाब दी जो सरकार दे वल्लों मीडिया बुलेटिन, कोविड दा करोना वायरस दा मीडिया बुलेटिन जारी किया गया, उस दे तहत हुण तक पंजाब दे विच 10,611 टैसट कर लै गए ने, जिस दे विचों 298 केस पंजाब दे विच पॉजिटिव पाए जा चुके ने, जिस दे विचों 70 लोग ठीक भी हो चुके ने, अते मौतां पंजाब दे 17 हो चुकी ने। जेकर गल करिए अज दे केसा दी, तां अज टोटल 11 केस पंजाब विच्चों आए ने, जिस विच जलंधर तो 1 केस आया है, पटियाला तो 6 केस आए ने, लुधियाना तो 1, मानसा तो 2 अते अमृतसर तो 1 केस आया है। जो केस जलंधर तो आया है वह कॉन्टैक्ट जो जिस नाल होया सी, करोना पॉजिटिव के संपर्क में आया सी, इस करके उसनू करोना निकलिया। पटियाले वाले भी इदा ही ने, करोना पॉजिटिव के संपर्क में आए, इस करके उन्होंने भी करोना हो गया। जो नवा केस आया है उस दे विच मानसा 2 केस आए ने, तबलीगी जमात दे नाल जो रिलेटड ने वो नवे केस आए ने। इस तो इलावा सारे पिछलियां दे संपर्क विच आके ही करोना पॉजिटिव होए ने। जो ठीक होए ने उन्हां दे, जो अज ठीक होए ने उन्हां दे विच 2 ठीक होए ने जलंधर तो, 1 होया है संगरूर तो, 1 हुशियारपुर तो ठीक होया है। जिलावार श्रेणी की जेकर गल करिए कि पंजाब दे जिलियां दा की हाल है, तो उस दे विच हुण जलंधर सब तो उपर पहुँच चुके है। पहला मोहाली सी, हालांकि मोहाली अते जलंधर के अंकड़े सेम ने, 63 इत्थे करोना पॉजिटिव हो चुके ने। सब तो उपर है जलंधर, 63 केस इत्थे पॉजिटिव पाए जा चुके ने इस वेले, पर एक्टिव केस जलंधर दे विच ज़्यादा ने, इस करके हुण लिस्ट दे विच टॉप ते पहुँच चुके है जलंधर। एक्टिव केस इत्थे ने
54 ਅਤੇ ਜੋ ਠੀਕ ਹੋਏ ਨੇ ਜਲੰਧਰ ਦੇ ਵਿੱਚੋਂ ਉਹ ਨੇ 7 ਅਤੇ ਮੌਤਾਂ ਜਲੰਧਰ ਦੇ ਵਿੱਚ 2 ਹੋ ਚੁੱਕੀਆਂ ਨੇ। ਐਕਟਿਵ ਕੇਸ ਦਾ ਮਤਲਬ ਅਸੀਂ ਤੁਹਾਨੂੰ ਸਮਝਾ ਦਿੰਦੇ ਹਾਂ। ਐਕਟਿਵ ਕੇਸ ਦਾ ਮਤਲਬ ਇਹ ਹੈ ਕੁਝ ਜੋ ਟੋਟਲ ਹੁੰਦੇ ਨੇ ਉਹਨਾਂ ਵਿੱਚੋਂ ਕੁਝ ਠੀਕ ਹੋ ਜਾਂਦੇ ਨੇ, ਕੁਝ ਦੀ ਮੌਤ ਹੋ ਜਾਂਦੀ ਹੈ, ਪਰ ਜੋ ਜਿਹੜੇ ਇਲਾਜ ਬਚਦੇ ਨੇ ਪੋਜ਼ਿਟਿਵ ਹੁੰਦੇ ਨੇ ਉਹਨਾਂ ਨੂੰ ਐਕਟਿਵ ਕੇਸ ਕਿਹਾ ਜਾਂਦਾ ਹੈ। ਇਸ ਕਰਕੇ ਐਕਟਿਵ ਕੇਸਾਂ ਦੇ ਮਾਮਲੇ ਦੇ ਵਿੱਚ ਜਲੰਧਰ ਹੁਣ ਟੌਪ ਤੇ ਪਹੁੰਚ ਚੁੱਕਿਆ ਹੈ। ਦੂਜੇ ਨੰਬਰ ਤੇ ਹੈ ਮੋਹਾਲੀ, 63 ਕੇਸ ਇੱਥੇ ਪੋਜ਼ਿਟਿਵ ਨੇ ਅਤੇ ਇੱਥੇ ਐਕਟਿਵ ਕੇਸ ਨੇ 47, ਕਿਉਂਕਿ ਇੱਥੇ ਠੀਕ ਹੋਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੈ। ਮੋਹਾਲੀ ਦੇ ਵਿੱਚ ਠੀਕ ਹੋਏ ਨੇ 14 ਅਤੇ ਮੌਤਾਂ ਇੱਥੇ ਵੀ 2 ਹੀ ਹੋਈਆਂ ਨੇ। ਅੱਗੇ ਵੱਧਦੇ ਹਾਂ ਪਟਿਆਲਾ ਦੇ ਵੱਲ। ਪਟਿਆਲਾ ਵਿੱਚ ਵੀ ਲਗਾਤਾਰ ਮਾਮਲੇ ਵੱਧ ਰਹੇ ਨੇ। ਰਾਜਪੁਰਾ ਤੋਂ ਜੋ ਪਹਿਲਾਂ ਕੋਰੋਨਾ ਪੋਜ਼ਿਟਿਵ ਪਾਏ ਗਏ ਸਨ ਉਹਨਾਂ ਦੇ ਸੰਪਰਕ ਵਿੱਚ ਆ ਕੇ ਹੋਰ ਲੋਕ ਹੁਣ ਕੋਰੋਨਾ ਪੋਜ਼ਿਟਿਵ ਹੁੰਦੇ ਦਿਖਾਈ ਦਿੰਦੇ ਨੇ। 55 ਅੰਕੜਾ ਹੋ ਚੁੱਕਿਆ ਹੈ ਪਟਿਆਲਾ ਦੇ ਵਿੱਚ। ਐਕਟਿਵ ਕੇਸ ਨੇ 54, ਇੱਕ ਹੀ ਪਟਿਆਲੇ ਤੋਂ ਠੀਕ ਹੋਇਆ ਅਤੇ ਸੁਖਦ ਖਬਰ ਇਹ ਹੈ ਕਿ ਇੱਥੇ ਮੌਤ ਪਟਿਆਲਾ ਦੇ ਵਿੱਚ ਅਜੇ ਤੱਕ ਕਿਸੇ ਦੀ ਵੀ ਨਹੀਂ ਹੋਈ ਹੈ। ਪਟਿਆਲਾ ਤੋਂ ਬਾਅਦ ਜੇਕਰ ਪਠਾਨਕੋਟ ਦੀ ਗੱਲ ਕਰੀਏ ਤਾਂ 24 ਇੱਥੇ ਕੋਰੋਨਾ ਪੋਜ਼ਿਟਿਵ ਨੇ, ਉਹਨਾਂ ਦੇ ਵਿੱਚੋਂ 18 ਐਕਟਿਵ ਕੇਸ ਨੇ ਅਤੇ 5 ਠੀਕ ਹੋ ਚੁੱਕੇ ਨੇ ਅਤੇ 1 ਦੀ ਇੱਥੇ ਮੌਤ ਹੋ ਚੁੱਕੀ ਹੈ। ਹੁਣ ਵੱਧਦੇ ਹਾਂ ਨਵਾਂ ਸ਼ਹਿਰ ਦੇ ਵੱਲ, ਜੋ ਕਿ ਹੁਣ ਪੂਰੀ ਤਰ੍ਹਾਂ ਕੋਰੋਨਾ ਤੋਂ ਮੁਕਤ ਹੋ ਚੁੱਕਿਆ ਹੈ। ਇੱਥੇ 19 ਕੇਸ ਟੋਟਲ ਸਨ, ਹੁਣ ਐਕਟਿਵ ਕੇਸ ਇੱਥੇ ਕੋਈ ਵੀ ਨਹੀਂ ਹੈ, ਕਿਉਂਕਿ 19 ਦੇ ਵਿੱਚੋਂ 1 ਦੀ ਮੌਤ ਹੋ ਗਈ ਸੀ ਅਤੇ ਬਾਕੀ 18 ਦੇ 18 ਇੱਥੋਂ ਠੀਕ ਹੋ ਚੁੱਕੇ ਨੇ। ਹੁਣ ਵੱਧਦੇ ਹਾਂ ਲੁਧਿਆਣਾ ਦੇ ਵੱਲ। ਇੱਥੇ ਕੋਰੋਨਾ ਪੋਜ਼ਿਟਿਵ ਕੇਸ ਨੇ 17, ਐਕਟਿਵ ਇਸ ਵੇਲੇ ਨੇ 9, ਜਿਨ੍ਹਾਂ ਵਿੱਚੋਂ 4 ਠੀਕ ਹੋ ਚੁੱਕੇ ਨੇ ਅਤੇ 4 ਮੌਤਾਂ ਹੋ ਚੁੱਕੀਆਂ ਨੇ ਲੁਧਿਆਣਾ ਦੇ ਵਿੱਚ। ਸਭ ਤੋਂ ਵੱਧ ਮੌਤਾਂ ਪੰਜਾਬ ਦੇ ਵਿੱਚ ਹੋਈਆਂ ਨੇ। ACP ਅਨਿਲ ਕੋਹਲੀ ਦੀ ਮੌਤ ਵੀ ਲੁਧਿਆਣਾ ਦੇ ਵਿੱਚ ਹੀ ਹੋਈ ਸੀ। ਅੰਮ੍ਰਿਤਸਰ ਦੇ ਵੱਲ ਵੱਧਦੇ ਹਾਂ। ਹੁਣ ਅੰਮ੍ਰਿਤਸਰ ਦੇ ਵਿੱਚ ਟੋਟਲ ਕੋਰੋਨਾ ਪੋਜ਼ਿਟਿਵ ਮਰੀਜ਼ 14 ਨੇ, ਜਿਨ੍ਹਾਂ ਦੇ ਵਿੱਚੋਂ ਇਸ ਵੇਲੇ ਐਕਟਿਵ ਕੇਸ 11 ਨੇ, 1 ਇਸ ਵਿੱਚੋਂ ਠੀਕ ਹੋ ਚੁੱਕਿਆ ਹੈ ਅਤੇ 2 ਦੀ ਇਸ ਵਿੱਚੋਂ ਮੌਤ ਹੋ ਚੁੱਕੀ ਹੈ। ਅੰਮ੍ਰਿਤਸਰ ਤੋਂ ਬਾਅਦ ਹੁਣ ਮਾਨਸਾ ਵੱਲ ਵੱਧਦੇ ਹਾਂ, ਜਿਸ ਵਿੱਚ ਅੱਜ ਕੁਝ ਨਵੇਂ ਕੇਸ ਐਡ ਹੋਏ ਨੇ। ਮਾਨਸਾ ਦੇ ਵਿੱਚ 13 ਟੋਟਲ ਕੋਰੋਨਾ ਪੋਜ਼ਿਟਿਵ ਲੋਕ ਨੇ ਅਤੇ ਐਕਟਿਵ ਇਹਨਾਂ ਵਿੱਚੋਂ ਕੇਸ ਨੇ 11 ਅਤੇ 2 ਠੀਕ ਹੋ ਚੁੱਕੇ ਨੇ, ਮੌਤ ਇੱਥੇ ਕੋਈ ਵੀ ਨਹੀਂ ਹੋਈ ਹੈ। ਹੁਸ਼ਿਆਰਪੁਰ 7 ਟੋਟਲ ਕੇਸ ਨੇ, ਐਕਟਿਵ ਇਸ ਵੇਲੇ 1 ਹੀ ਬਚਿਆ ਹੈ, 5 ਠੀਕ ਹੋ ਚੁੱਕੇ ਨੇ ਅਤੇ 1 ਦੀ ਮੌਤ ਇੱਥੇ ਹੋ ਚੁੱਕੀ ਹੈ। ਮੋਗਾ ਪੂਰੀ ਤਰ੍ਹਾਂ ਕੋਰੋਨਾ ਤੋਂ ਰਹਿਤ ਹੋ ਚੁੱਕਿਆ ਹੈ, 4 ਹੀ ਇੱਥੇ ਟੋਟਲ ਕੇਸ ਸੀਗੇ ਅਤੇ 4 ਦੇ 4 ਠੀਕ ਹੋ ਚੁੱਕੇ ਨੇ। ਇਸ ਤਰ੍ਹਾਂ ਰਾਹਤ ਦੀ ਖਬਰ ਮੋਗਾ ਤੋਂ ਆਉਂਦੀ ਦਿਖਾਈ ਦਿੰਦੀ ਹੈ। ਫਰੀਦਕੋਟ ਦੇ ਵੱਲ ਵੱਧਦੇ ਹਾਂ। ਫਰੀਦਕੋਟ ਤੋਂ 3 ਟੋਟਲ ਕੇਸ ਨੇ, ਜਿਨ੍ਹਾਂ ਵਿੱਚੋਂ 2 ਇਸ ਵੇਲੇ ਐਕਟਿਵ ਨੇ ਅਤੇ 1 ਇੱਥੋਂ ਠੀਕ ਹੋ ਚੁੱਕਿਆ ਹੈ। ਕਪੂਰਥਲਾ ਦੇ ਵਿੱਚ 3 ਟੋਟਲ ਕੇਸ ਨੇ ਅਤੇ ਇੱਥੇ ਐਕਟਿਵ ਕੇਸ ਇਸ ਵੇਲੇ 1 ਹੀ ਹੈ, 1 ਠੀਕ ਹੋ ਚੁੱਕਿਆ ਹੈ ਅਤੇ 1 ਦੀ ਮੌਤ ਹੋ ਚੁੱਕੀ ਹੈ। ਰੋਪੜ ਦੀ ਜੇਕਰ ਗੱਲ ਕਰੀਏ ਤਾਂ ਰੋਪੜ ਦੇ ਵਿੱਚ 3 ਟੋਟਲ ਕੇਸ ਨੇ ਅਤੇ ਉਹਨਾਂ ਵਿੱਚੋਂ ਇਸ ਵੇਲੇ 1 ਵੀ ਕੇਸ ਐਕਟਿਵ ਨਹੀਂ ਹੈ, ਕਿਉਂਕਿ ਇਹਨਾਂ ਵਿੱਚੋਂ 2 ਠੀਕ ਹੋ ਚੁੱਕੇ ਨੇ ਅਤੇ 1 ਦੀ ਮੌਤ ਹੋ ਚੁੱਕੀ ਹੈ। ਸੰਗਰੂਰ ਦੀ ਗੱਲ ਕਰੀਏ ਤਾਂ ਇੱਥੇ ਵੀ 3 ਕੇਸ ਸਨ, ਪਰ ਇਸ ਵੇਲੇ 1 ਹੀ ਐਕਟਿਵ ਕੇਸ ਹੈ, ਜਦਕਿ 2 ਮਰੀਜ਼ ਇੱਥੇ ਠੀਕ ਹੋ ਚੁੱਕੇ ਨੇ। ਬਰਨਾਲਾ ਦੇ ਵਿੱਚ 2 ਸਨ ਮਰੀਜ਼ ਜੋ ਕੋਰੋਨਾ ਪੋਜ਼ਿਟਿਵ ਸਨ, ਉਹਨਾਂ ਵਿੱਚੋਂ 1 ਠੀਕ ਹੋ ਚੁੱਕਿਆ ਅਤੇ 1 ਦੀ ਮੌਤ ਹੋ ਚੁੱਕੀ ਹੈ, ਯਾਨੀ ਕਿ ਬਰਨਾਲਾ ਇਸ ਵੇਲੇ 0 ਐਕਟਿਵ ਕੇਸ ਬਰਨਾਲਾ ਦੇ ਵਿੱਚ ਹੈ। ਫਤਿਹਗੜ੍ਹ ਸਾਹਿਬ ਦਾ ਵੀ ਇਹੀ ਹਾਲ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ 2 ਕੋਰੋਨਾ ਪੋਜ਼ਿਟਿਵ ਸਨ ਅਤੇ ਦੋਨੋਂ ਠੀਕ ਹੋ ਚੁੱਕੇ ਨੇ, ਮੌਤ ਇੱਥੇ ਕੋਈ ਵੀ ਨਹੀਂ ਹੋਈ ਹੈ। ਫਿਰੋਜ਼ਪੁਰ ਦੇ ਵਿੱਚ 1 ਮਰੀਜ਼ ਸੀ ਅਤੇ 1 ਹੀ ਇਸ ਵੇਲੇ ਐਕਟਿਵ ਕੇਸ ਵੀ ਹੈ। ਇਸ ਤੋਂ ਇਲਾਵਾ ਗੁਰਦਾਸਪੁਰ ਦੇ ਵਿੱਚ 1 ਕੇਸ ਸੀ ਅਤੇ ਉਸ ਦੀ ਮੌਤ ਹੋ ਚੁੱਕੀ ਹੈ। ਗੁਰਦਾਸਪੁਰ ਵੀ 0 ਐਕਟਿਵ ਕੇਸ ਹੈ। ਮੁਕਤਸਰ ਸਾਹਿਬ ਦੇ ਵਿੱਚ 1 ਟੋਟਲ ਕੇਸ ਹੈ ਅਤੇ ਉਹ ਐਕਟਿਵ ਕੇਸ ਹੈ, ਨਾ ਤਾਂ ਕੋਈ ਠੀਕ ਹੋਇਆ ਅਤੇ ਨਾ ਹੀ ਕਿਸੇ ਦੀ ਮੌਤ ਹੋਈ ਹੈ। ਇਸ ਤਰ੍ਹਾਂ ਪੰਜਾਬ ਦੇ ਵਿੱਚ ਟੋਟਲ ਕੇਸ 298 ਤੱਕ ਪਹੁੰਚ ਚੁੱਕਿਆ, 2 ਰਹਿ ਗਏ ਨੇ 300 ਹੋਣ ਨੂੰ ਅਤੇ ਐਕਟਿਵ ਕੇਸ ਨੇ 211, 70 ਠੀਕ ਹੋ ਚੁੱਕੇ ਨੇ ਅਤੇ 17 ਦੀ ਮੌਤ ਹੋ ਚੁੱਕੀ ਹੈ। ਜੇਕਰ ਜੋ ਉਹਨਾਂ ਜ਼ਿਲ੍ਹਿਆਂ ਦੀ ਗੱਲ ਕਰੀਏ ਜੋ ਇਸ ਵੇਲੇ ਮੁਕਤ ਹੋ ਚੁੱਕੇ ਨੇ ਤਾਂ 6 ਜ਼ਿਲ੍ਹੇ ਇਸ ਵੇਲੇ ਮੁਕਤ ਹੋ ਚੁੱਕੇ ਨੇ, 3 ਵਿੱਚ ਪਹਿਲਾਂ ਹੀ ਕੋਈ ਵੀ ਕੇਸ ਨਹੀਂ ਆਇਆ ਸੀ। ਬਠਿੰਡਾ, ਫਾਜ਼ਿਲਕਾ ਅਤੇ ਤਰਨ ਤਾਰਨ ਦੇ ਵਿੱਚ ਅਜੇ ਤੱਕ ਕੋਈ ਵੀ ਕੇਸ ਨਹੀਂ ਆਇਆ ਅਤੇ ਇਸ ਤੋਂ ਇਲਾਵਾ 6 ਅਜਿਹੇ ਜ਼ਿਲ੍ਹੇ ਨੇ ਜੋ ਕਿ ਕੋਰੋਨਾ ਨੂੰ ਮਾਤ ਦੇ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਕੋਈ ਵੀ ਇਸ ਵੇਲੇ ਐਕਟਿਵ ਕੇਸ ਨਹੀਂ ਹੈ, ਜਿਵੇਂ ਕਿ ਹੁਣੇ ਅਸੀਂ ਤੁਹਾਨੂੰ ਦੱਸ ਕੇ ਹਟਿਆਂ, ਜਿਸ ਦੇ ਵਿੱਚ ਰੋਪੜ ਵਗੈਰਾ ਜੋ ਗੁਰਦਾਸਪੁਰ ਵਰਗੇ ਜ਼ਿਲ੍ਹੇ ਨੇ ਉਹਨਾਂ ਦੀ ਉਦਾਹਰਣ ਲਈ ਜਾ ਸਕਦੀ ਹੈ। ਕੋਰੋਨਾ ਦੇ ਨਾਲ ਹੀ ਰਿਲੇਟਡ ਹੁਣ ਅਗਲੀ ਖਬਰ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੁਝ ਚਿਰ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ ਪਲਾਜ਼ਮਾ ਥੈਰੇਪੀ, ਜਿਸ ਦੇ ਵਿੱਚ ਜੋ ਇਮਿਊਨਿਟੀ ਸਿਸਟਮ ਵਧਾਉਣ ਵਾਲੇ ਪਲਾਜ਼ਮਾ ਹੁੰਦੇ ਨੇ, ਜੋ ਮਰੀਜ਼ ਠੀਕ ਹੋਇਆ ਹੁੰਦਾ ਉਸ ਵਿੱਚੋਂ ਕੱਢ ਕੇ ਪੀੜਿਤ ਜੋ ਮਰੀਜ਼ ਹੁੰਦਾ ਹੈ ਉਸਦੇ ਲਹੂ ਵਿੱਚ ਮਿਲਾਏ ਜਾਂਦੇ ਨੇ, ਉਸ ਦੇ ਨਾਲ ਠੀਕ ਹੋਣ ਦੀ ਜੋ ਗੁੰਜਾਇਸ਼ ਹੁੰਦੀ ਹੈ ਉਹ ਵੱਧ ਜਾਂਦੀ ਹੈ। ਪਲਾਜ਼ਮਾ ਥੈਰੇਪੀ ਵਰਤਣ ਦੀ ਇਜਾਜ਼ਤ ਕੇਂਦਰ ਦੇ ਵੱਲੋਂ ਦਿੱਲੀ ਸਰਕਾਰ ਨੂੰ ਦਿੱਤੀ ਗਈ ਸੀ ਅਤੇ ਅੱਜ ਅਰਵਿੰਦ ਕੇਜਰੀਵਾਲ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ
जानकारी दिती है कि जिन्हां चारा मरीजों से प्लाज्मा थेरेपी दिल्ली दे विच वरती गई है वह चारे ठीक हो रहे ने। इस तरह एक आस की किरण दिखाई है अरविंद केजरीवाल ने। उन्हां दा कहना है कि जदों फाइनल रिपोर्ट इन्हां मरीजों की आएगी उस तो बाद पता लग जाएगा कि प्लाज्मा थेरेपी पूरे भारत दे विच वरती जा सकती है या फिर नहीं, या फिर कितनी कारगर साबित हो सकती है। हालांकि अरविंद केजरीवाल काफ़ी होपफुल लगते हैं, उम्मीद उन्होंने काफ़ी है कि प्लाज्मा थेरेपी के नाल ये दिल्ली के चारे मरीज ठीक हो जाएंगे। एको हस्पताल दे विच वरतन की इजाजत दिल्ली सरकार नूं दिती गई सी अते ओ प्लाज्मा थेरेपी उत्थे वरती गई है। अरविंद केजरीवाल का कहना है कि जेकर इस विच कामयाब होए तां पूरी दिल्ली दे विच प्लाज्मा थेरेपी असीं वरतांगे, केंद्र सरकार तों इजाजत मंगांगे। इस तरह अरविंद केजरीवाल काफ़ी आशावादी दिखाई देते हैं प्लाज्मा थेरेपी नूं लैके। वधदे आं हुण अगली खबर दे वल। डेरा मुखी राम रहीम नूं लैके खबरां चल रही सन कि वह करोना वायरस की महामारी दे विच 3 हफ्तियां की हरियाणा सरकार तों पुलिस डिपार्टमेंट तों पैरोल मंग रहे ने, जिस तों बाद पंजाब की सियासत भग गई। श्री अकाल तख्त साहिब दे जथेदार ज्ञानी हरप्रीत सिंह ने एक कौड़ा बयान दिता, तिखा बयान दिता। उन्हां दा कहना है कि जेकर सरकार ने राम रहीम नूं पैरोल दित्ती इस दे नाल हरियाणा दा अते पंजाब दा माहौल खराब हो सकता है। अते जथेदार साहब दा तां इह वी कहना सी कि सूत्रां तों पता लग्या है कि सरकार पैरोल देण नूं फिरदी है, इस करके अजिहा नहीं करना चाहिए, सिक्ख्यां दीआं भावनावां भड़क जाणगीआं। इस दे नाल जो भाईचारा 3-4 सालां तों जदों तों राम रहीम जेल गया उदों तों बणिया होया भाईचारा, उस विच तरेड़ आ सकदी है, अग लग सकदी है, अजिहे शब्द जथेदार दे वल्लों वरते गए सन। हालांकि हुण खबरां आ रहीआं ने कि हरियाणा सरकार दे वल्लों पुलिस विभाग दे वल्लों जो पैरोल दी अर्जी राम रहीम दे वल्लों पाई गई सी उस नूं खारज कर दिता गया, पैरोल नहीं दित्ती जाएगी। जथेदार साहब दा तां इह वी कहणा है कि सिख बंदी जो पैरोल मंग रहे सन करोना की महामारी के बहाने उन्हां दीआं पैरोलां दे विच अड़िक्का डाया जा रहा है, पक्षपात किया जा रहा है, सिख बंदियां नूं पैरोल मिलनी चाहीदी है क्योंकि कई तो अपनियां सजावां भी पूरियां कर चुके ने। इस तरह गिला करदे सरकारां दे नाल जथेदार हरप्रीत सिंह इत्थे दिखाई दिते सन। अगली खबर दे वल वधदे आं। पंजाब दे मुख्यमंत्री कैप्टन अमरिंदर सिंह अजकल अपने फेसबुक पेज ते अजिहियां वीडियोज़ पाउंदे ने जिस नाल लगदा है कि पंजाब दा माहौल बहुत वधिया है, अते इसे दे तहत ही इसे मिशन दे तहत ही कैप्टन अमरिंदर सिंह ने अज कुछ किसानां दे नाल तरन तरन दे कुछ किसानां दे नाल वीडियो कॉल भी की है, जिस दी वीडियो उन्होंने अपने फेसबुक पेज ते पाई है। अते किन्ना सुहावना माहौल इस वीडियो कॉल दे विच बनाया गया है, तुहानू वीडियो कॉल दा छोटा जिहा भाग दिखा दिंदे आं। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਫਤਿਹ, ਤਗੜੇ ਹੋ ਤੁਸੀਂ? ਬਹੁਤ ਤਗੜੇ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਤਗੜੇ ਆ। ਕੈਪਟਨ ਸਾਹਿਬ, ਗੁਰੂ ਸਾਹਿਬ ਤੁਹਾਨੂੰ ਲੰਮੀ ਉਮਰਾਂ ਬਖਸ਼ਣ ਜੀ, ਤੰਦਰੁਸਤੀਆਂ ਬਖਸ਼ਣ, ਜਿੰਨਾ ਵੱਡਾ ਤੁਸੀਂ ਉੱਥੇ ਮਾਰਿਆ ਜੀ, ਬਹੁਤ ਤਗੜਾ ਉੱਥੇ ਮਾਰਿਆ ਹਿੰਦੁਸਤਾਨ ਦੇ ਵਿੱਚ। ਆਈ ਥਿੰਕ ਯੂ ਆਰ ਦਾ ਫਸਟ ਆਫ ਦਾ ਗੁੱਡ ਚੀਫ ਮਿਨਿਸਟਰ। ਥੈਂਕ ਯੂ ਜੀ। ਬਟ ਤੁਸੀਂ ਸਾਰਾ ਪਰਿਵਾਰ ਸੁਖੀ ਹੈ, ਕੋਈ ਕੋਈ ਪ੍ਰੋਬਲਮ ਤਾਂ ਨਹੀਂ ਫੈਮਿਲੀ? ਬਹੁਤ ਗੁਰੂ ਸਾਹਿਬ ਦੀ ਕਿਰਪਾ ਜੀ, ਬਹੁਤ ਤੁਹਾਡੀ ਚੱਲ ਰਹੀ ਹੈ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਤੁਹਾਡੀ ਸਾਰਾ। ਮੈਂ ਸਾਰਿਆਂ ਦਾ ਧਿਆਨ ਰੱਖੋ, ਇਹ ਬੜੀ ਭਿਆਨਕ ਬਿਮਾਰੀ ਹੈ, ਧਿਆਨ ਰੱਖਣਾ ਜ਼ਰੂਰ, ਸੋਸ਼ਲ ਡਿਸਟੈਂਸਿੰਗ ਰੱਖਣਾ ਜ਼ਰੂਰ। ਠੀਕ ਹੈ ਸਿਮ ਸਾਹਿਬ, ਠੀਕ ਹੈ ਜੀ। ਜਿਵੇਂ ਕਿ ਤੁਸੀਂ ਦੇਖਿਆ ਕਿ ਇਸ ਵੀਡੀਓ ਕਾਲ ਦੇ ਵਿੱਚ ਤਰਨ ਤਰਨ ਦੇ ਕਿਸਾਨ ਕੈਪਟਨ ਅਮਰਿੰਦਰ ਸਿੰਘ ਨੂੰ ਸਭ ਤੋਂ ਵਧੀਆ ਮੁੱਖ ਮੰਤਰੀ ਦੱਸਦੇ ਦਿਖਾਈ ਦਿੰਦੇ ਨੇ, ਅਤੇ ਜੋ ਤੁਸੀਂ ਕਰ ਦਿੱਤਾ ਕੈਪਟਨ ਸਾਹਿਬ ਉਹ ਤਾਂ ਕੋਈ ਕਰ ਹੀ ਨਹੀਂ ਸਕਦਾ, ਬਹੁਤ ਵਧੀਆ ਮਾਹੌਲ ਹੈ। ਪਰ ਕਿਸਾਨਾਂ ਦਾ ਮੰਡੀਆਂ ਦੇ ਵਿੱਚ ਹਾਲ ਕੀ ਹੈ ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਰੋਜ਼ ਹੀ ਦਿਖਾਉਂਦੇ ਰਹਿੰਦੇ ਹਾਂ। ਅਤੇ ਹੁਣ ਸੁਖਪਾਲ ਸਿੰਘ ਖਹਿਰਾ ਨੇ ਵੀ ਕੈਪਟਨ ਅਮਰਿੰਦਰ ਸਿੰਘ ਦੀ ਪੋਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ ਕਿਸਾਨਾਂ ਦੇ ਮਸਲੇ 'ਤੇ ਹੀ। ਦਰਅਸਲ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਜਿਸ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਕਿ ਅੱਜ ਕੱਲ੍ਹ ਪੰਜਾਬ ਦੇ ਕਿਸਾਨਾਂ ਦਾ ਇਹ ਦਾਅਵਾ ਹੈ ਕਿ 1 ਏਕੜ ਦੇ ਵਿੱਚੋਂ 52 ਤੋਂ 54 ਕੁਇੰਟਲ ਕਣਕ ਨਿਕਲ ਰਹੀ ਹੈ, ਜਦਕਿ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਸਾਡੇ ਸ਼ਾਸਕਾਂ ਦਾ ਹਾਲ ਦੇਖੋ, ਇਹਨਾਂ ਨੂੰ ਜ਼ਮੀਨੀ ਹਕੀਕਤ ਦਾ ਪਤਾ ਹੀ ਨਹੀਂ ਹੈ ਕਿਉਂਕਿ 52 ਤੋਂ 54 ਕੁਇੰਟਲ ਨਹੀਂ ਸਗੋਂ 20 ਤੋਂ 25 ਕੁਇੰਟਲ ਕਣਕ ਹੀ 1 ਏਕੜ ਦੇ ਵਿੱਚੋਂ ਨਿਕਲਦੀ ਹੈ। ਕਿਵੇਂ ਝਾੜ ਪਾਈ ਹੈ ਸੁਖਪਾਲ ਸਿੰਘ ਖਹਿਰਾ ਨੇ ਕੈਪਟਨ ਅਮਰਿੰਦਰ ਸਿੰਘ ਨੂੰ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਮੈਂ ਪੁੱਛਿਆ ਸੀ ਕਿਸੇ ਜ਼ਿਮੀਂਦਾਰਾਂ ਨੂੰ ਮੰਡੀ ਦੇ ਵਿੱਚ ਕਿ ਕਿੰਨਾ ਤੁਹਾਡਾ ਆ ਰਿਹਾ, ਕਹਿੰਦੇ ਜੀ 52-54 ਸਾਡਾ ਆ ਰਿਹਾ ਕੁਇੰਟਲ, ਕਹਿੰਦੇ ਜੀ 52-54 ਸਾਡਾ ਆ ਰਿਹਾ ਕੁਇੰਟਲ। ਦੋਸਤੋ, ਇੱਕ ਕੈਪਟਨ ਅਮਰਿੰਦਰ ਸਿੰਘ ਜੀ ਦੀ ਇੰਟਰਵਿਊ ਦਾ ਕਲਿੱਪ ਮੂਹਰੇ ਆਇਆ ਜਿਹਦੇ 'ਚ ਉਹ ਕਹਿ ਰਹੇ ਨੇ ਕਿ ਮੈਂ ਆਪਣੇ ਮੰਡੀਆਂ 'ਚ ਕਿਸਾਨਾਂ ਤੋਂ ਪੁੱਛਿਆ ਅਤੇ ਉਹਨਾਂ ਨੇ ਕਿਹਾ ਸਾਡੀ ਇਸ ਵਾਰ ਕਣਕ ਦਾ ਝਾੜ ਬੰਪਰ ਕ੍ਰੋਪ ਆ, 52-54 ਕੁਇੰਟਲ ਪ੍ਰਤੀ ਏਕੜ ਝਾੜ ਆ ਰਿਹਾ ਵਾ। ਅਸਲੀਅਤ ਆਪਾਂ ਸਾਰੇ ਜਾਣਦੇ, ਸਧਾਰਨ ਵਿਅਕਤੀ ਵੀ ਜਾਣਦਾ ਕਿ ਕਣਕ ਦਾ ਝਾੜ ਔਸਤਨ 20-25 ਕੁਇੰਟਲ ਦੇ ਕਰੀਬ ਹੁੰਦਾ। ਇਹਦਾ ਮਤਲਬ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਬਿਆਨ ਆ ਉਹ 100% ਐਗਜੈਜਰੇਟਿਡ ਜਾਂ ਗਲਤ ਆ। ਮੇਰਾ ਇਹ ਤੁਹਾਡੇ ਸਾਹਮਣੇ ਰੱਖਣਾ ਸਿਰਫ ਇਸ ਕਰਕੇ ਆ ਕਿ ਸਾਡੇ 'ਤੇ ਰਾਜ ਕਰਨ ਵਾਲੇ ਜਿਹੜੇ ਸਿਆਸਤਦਾਨ ਨੇ ਉਹ ਜ਼ਮੀਨੀ ਹਕੀਕਤ ਤੋਂ ਕਿੰਨੇ ਕੱਟੇ ਹੋਏ ਨੇ।
फिलहाल हो यह भी सकता है कि शायद कैप्टन अमरिंदर सिंह दे मूहों ये आंकड़े निकल गए होण, पर सच्चाई तो कैप्टन अमरिंदर सिंह ही जानते हैं। पर जिवें दा सुहावना माहौल फेसबुक ते सोशल मीडिया ते कैप्टन अमरिंदर सिंह वल्लों बनाया जा रहा है पंजाब दे लोकां नूं लैके पंजाब दी व्यवस्था नूं लैके, असल विच अजिहा नहीं है। अमृतसर तो कुछ अजिहियां तस्वीरां आईयां जिस नूं देख के तुसीं वी विचलित हो सकदे हो। एक औरत दे वल्लों दो औरतां नूं रिक्शे ते बिठा के दर दर दीआं ठोकरां खांदे तुसीं इन्हां तस्वीरां विच देख सकदे। इस महिला का कहना है कि एक महीना लॉकडाउन करफ्यू हो चलिया है अते अजे तक इन्हों राशन नहीं मिलया। जो एक कमाने वाला है वह भी लॉकडाउन के करके कित होर जगह फसया होया, पर सानू दर दर दियां ठोकरां खानिया पै रही ने। राशन सरकार वालों नहीं दिता जा रहा। इस महिला की पीड़ तुहानू सुना दें। सर सानू राशन नहीं गा हुण साडे घर, महीना हो गया लॉकडाउन होए नूं, सानू कह रहे हैं पर्चियां लै लैंदे, नाम लिख लैंदे, आधार कार्ड जिथे कह रहे उत्थे ही आधार कार्ड लैके जा रहे हैं, पर सानू हुण तक राशन नहीं साडे महल्ले च कितने भी नहीं आया। साडे पारे वाले मेरे पापा है नहीं सिर पर, मम्मी मेरे है, मेरी मम्मी है, वो बजुर्ग शरीर आ, काम कुम नहीं कर सकते। दो मेरे बच्चे आ, हसबेंड मेरा दिहाड़ीदार है वा, वह बाहर फसया होया कि लॉकडाउन च। लोग मीडिया सामने आके भावें सरकार की किन्नी भी पोल क्यों ना खोलते रहन, पर शायद लगता है कि कैप्टन अमरिंदर सिंह नूं अजकल सिर्फ चंगियां चंगियां अते सुहावनियां वीडियोज़ ही चंगियां लगदियां ने, अजिहियां वीडियोज़ देखना पसंद नहीं करते। पर जेकर तुसीं भी सोचते हो कि सोशल मीडिया अते सरकार दे खिलाफ कोई वीडियो पा के तुसीं सरकार दी पोल खोल दोगे तां तुहाडे ते परचा भी दर्ज हो सकता है। बठिंडा का यह मसला है, कुछ औरतों ने जो सरकारी राशन उन्हां तक पहुंचा सी उसनू सामने रख के उस राशन की पोल खोलन की कोशिश की। मनप्रीत सिंह बादल की पोल खोलन की कोशिश की कि एक तो राशन बहुत घट है, तो कहा जा रहा है एक महीने तक इसनू वरतो, और दूजा बहुत घटिया क्वालिटी का यह राशन है, और उन्हां औरतों ते हुण परचा दर्ज कर लिया गया है। परचा दर्ज क्यों होया वो तुहानू बाद च दिखाउने आ, पर सब तो पहला तुहानू दिखाउने आ कि वह वीडियो की पाई गई सी जिस करके परचा दर्ज होया है। यह हैगी जी चाह पत्ती, यह मेरे हिसाब से 10 रुपया की होगी जी, जिथे तक मेरा अंदाजा है। ये आ देखो जी, 10 रुपए दी मिर्चा होनगियां, आ 10 रुपए की हल्दी है जी, आ एक 10 रुपए की नून की थैली है जी, आ जी 30 रुपया का 50 का होगा वध तो वध जी, आ एक रिफाइंड का पैकेट है जी, आह जी अद्धा किलो खंड हैगी है जी, 20 रुपया की होगी वध तो वध जी, आ चावल है जी। ਉੱਪਰ ਲਿਖਿਆ ਵੀ ਹੋਇਆ ਬਠਿੰਡਾ ਵਾਸੀ, ਸ਼ਹਿਰ ਬਠਿੰਡਾ। ਮਨਪ੍ਰੀਤ ਇਹ ਜੀ ਮੇਰੇ ਹਿਸਾਬ ਨਾਲ ਰਾਸ਼ਨ ਨਹੀਂ ਦੇ ਰਹੇ ਲੋਕਾਂ ਨੂੰ, ਇਹ ਆਪਦੀਆਂ ਵੋਟਾਂ ਪੱਕੀਆਂ ਕਰ ਰਿਹਾ ਕਿ ਇਹ ਮੈਂ ਹੁਣ ਤੁਹਾਡੀ ਹੁਣ ਇਸ ਟਾਈਮ ਮੁਸੀਬਤ 'ਚ ਹੈਲਪ ਕਰ ਰਿਹਾ ਅਤੇ ਤੁਸੀਂ ਵੋਟਾਂ ਵੇਲੇ ਮੇਰੀ ਹੈਲਪ ਕਰਿਓ। ਇਹ ਵੀਡੀਓ ਸੋਸ਼ਲ ਮੀਡੀਆ 'ਤੇ ਆਉਣ ਤੋਂ ਬਾਅਦ ਪੁਲਿਸ ਦੇ ਵੱਲੋਂ 2-3 ਧਰਾਵਾਂ ਲਾ ਕੇ ਇਹਨਾਂ ਔਰਤਾਂ ਦੇ ਖਿਲਾਫ 3 ਔਰਤਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ। ਇੱਕ ਜਿਸ ਨੇ ਇਹ ਵੀਡੀਓ ਬਣਾਈ ਹੈ, ਦੂਜੀ ਜਿਸ ਦੇ ਮੋਬਾਈਲ ਤੋਂ ਅਪਲੋਡ ਕੀਤੀ ਗਈ ਹੈ, ਅਤੇ ਤੀਜੀ ਜਿਸ ਦੇ ਘਰ ਇਹ ਰਾਸ਼ਨ ਰੱਖਿਆ ਗਿਆ ਸੀ, ਜਿਸ ਦੇ ਘਰ ਇਹ ਵੀਡੀਓ ਬਣਾਈ ਗਈ ਸੀ। ਇਸ ਬਾਰੇ ਜਦੋਂ ਪੰਜਾਬ ਪੁਲਿਸ ਦੇ ਉਸ ਅਧਿਕਾਰੀ ਤੋਂ ਪੁੱਛਿਆ ਗਿਆ ਜਿਸ ਨੇ ਪਰਚਾ ਦਰਜ ਕੀਤਾ ਹੈ, ਤਾਂ ਪਹਿਲਾਂ ਉਸਨੇ ਕਿਹਾ ਕਿ ਅਸੀਂ ਪੜਤਾਲ ਕਰ ਲਈ ਹੈ, ਇਹ ਔਰਤ ਝੂਠ ਬੋਲ ਰਹੀ ਹੈ। ਬਾਅਦ ਵਿੱਚ ਜਦੋਂ ਪੁੱਛਿਆ ਗਿਆ ਕਿ ਪੜਤਾਲ ਵਿੱਚ ਤੁਸੀਂ ਸ਼ਾਮਲ ਕਿਸ ਨੂੰ ਕੀਤਾ ਹੈ, ਕਿਸ ਕਿਸ ਕੋਲੋਂ ਪੁੱਛਗਿੱਛ ਕੀਤੀ ਹੈ, ਤਾਂ ਬਾਅਦ ਵਿੱਚ ਕਹਿਣ ਲੱਗ ਪਏ ਕਿ ਅਸੀਂ ਪੜਤਾਲ ਕਰਾਂਗੇ, ਪਹਿਲਾਂ ਕਿਆ ਕੀਤੀ ਹੈ, ਬਾਅਦ ਵਿੱਚ ਕਿਆ ਕਰਾਂਗੇ, ਕਿਵੇਂ ਗੋਲ ਮੋਲ ਗੱਲਾਂ ਕਰਦੇ। ਪੁਲਿਸ ਅਧਿਕਾਰੀ ਇੱਥੇ ਦਿਖਾਈ ਦਿੱਤੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਇਹ ਔਰਤਾਂ ਜਿਹੜਾ ਉਹਦੇ ਸੰਬੰਧ ਪ੍ਰਚਾਰ ਕਰਦੀਆਂ ਸੀ ਕਿ ਜਿਹੜੇ ਵਰਕਰ ਬਣਦੇ ਹੈਗੇ ਰਾਸ਼ਨ, ਉਹ ਆਪਦੇ ਚਿਹਤਿਆਂ ਨੂੰ ਵੰਡੀ ਜਾਂਦੇ। ਜਦੋਂ ਕਿ ਅਸੀਂ ਪੜਤਾਲ ਕੀਤੀ ਇਹੋ ਜਿਹੀ ਕੋਈ ਗੱਲ ਸਾਹਮਣੀ ਨਹੀਂ ਆਈ। ਅਤੇ ਉਹਨਾਂ ਦਾ ਦੋਸ਼ ਹੈ ਕਿ ਕਿਵੇਂ ਵੀ ਜਿਹੜਾ ਸਾਨੂੰ ਰਾਸ਼ਨ ਦਿੱਤਾ ਗਿਆ ਇਹ ਬਹੁਤ ਘਟੀਆ ਦਿੱਤਾ ਗਿਆ, ਬਹੁਤ ਥੋੜ੍ਹਾ ਦਿੱਤਾ ਗਿਆ। ਅਸੀਂ ਤਾਂ ਇਹ ਪ੍ਰਚਾਰ ਕੀਤਾ ਸੀਗਾ ਕਿ ਸਾਡੀ ਆਵਾਜ਼ ਦਬਾਉਣ ਵਾਸਤੇ ਮਾਮਲਾ ਦਾ। ਦੇਖੋ ਜੀ, ਮੈਂ ਉਹਨਾਂ ਦੇ ਘਰ ਆਪ ਗਿਆ ਸੀ ਬਹੁਤ ਚੱਲ ਕੇ, ਉਦੋਂ ਉਹ ਲੇਡੀ ਮਿਲੀ ਨਹੀਂ ਕਰਮਜੀਤ ਕੌਰ, ਉਹਨਾਂ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਨਾ ਸਾਨੂੰ ਜਾਂ ਤਾਂ ਲਿਖਤੀ ਸ਼ਿਕਾਇਤ ਕਰੋ, ਜਾਂ ਕੋਈ ਉਹਦਾ ਪਰੂਫ ਦਿਓ ਸਾਨੂੰ, ਇਕੱਲਾ ਐਵੇਂ ਲਾਈਵ ਹੋ ਕੇ ਦੱਸਣ ਦਾ ਕੋਈ ਨਹੀਂ। ਸਾਨੂੰ ਇਹਨਾਂ ਨੇ ਇਹੋ ਜਿਹਾ ਕੋਈ ਪਰੂਫ ਨਹੀਂ ਦਿੱਤਾ, ਕੋਈ ਸਬੂਤ ਨਹੀਂ ਦਿੱਤਾ। ਜਦੋਂ ਕਿ ਮੈਂ ਚੈੱਕ ਕੀਤਾ ਉਹਨਾਂ ਦੇ ਘਰੇ ਵੀ ਉਹ ਰਾਸ਼ਨ ਦਾ ਕੁਛ ਹਿੱਸਾ ਪਿਆ ਸੀ ਜਿਹੜਾ ਬਣਦੇ। ਕਰਮਜੀਤ ਜੀ, ਜਿਹੜੇ ਉਹਨਾਂ ਨੇ ਵੀਡੀਓ ਬਣਾਈ ਹੈ ਕਿ ਪੁਲਿਸ ਕਰ ਵੀਡੀਓ ਦੇਖ ਕੇ ਪਰਚਾ ਦੇ ਦਿੰਦੀ ਹੈ ਵੀ ਉਹਨੇ ਲਾਈਵ ਹੋ ਕੇ ਵੀਡੀਓ ਬਣਾ ਕੇ ਸਰਕਾਰ ਦੀ ਪੋਲ ਖੋਲਤੀ ਤਾਂ ਤੁਸੀਂ ਪਰਚਾ ਦਿੱਤਾ? ਤੁਹਾਡੇ ਕੋਲ ਕੀ ਐਵੀਡੈਂਸ ਹੈ ਵੀ ਉਹਨੇ ਜਾਂ ਕਿਸੇ ਬਹੁਤ ਵੱਡੇ ਖਿਲਾਫ਼ ਬੋਲਿਆ ਜਾਂ ਕਿਹਨੂੰ ਪੜਤਾਲ 'ਚ ਸ਼ਾਮਿਲ ਕੀਤਾ, ਕੀ ਹੈ ਤੁਹਾਡੇ ਕੋਲ? ਨਹੀਂ ਦੇਖੋ ਜੀ, ਉਹਨਾਂ ਨੇ ਵੀਡੀਓ 'ਚ ਕਹਿ ਰਹੇ ਸਾਰਿਆਂ ਦੇ ਤੌਰ 'ਤੇ ਲੀਡਰਾਂ ਦੇ ਕਹਿਣ 'ਤੇ ਪਰਚਾ ਦਿੱਤਾ। ਨਹੀਂ ਦੇਖੋ ਜੀ, ਉਹ ਵੀਡੀਓ ਦੇ ਵਿੱਚ ਹੀ ਨਾਲ ਲੈ ਰਹੇ ਬਾਈ ਨੇਮ ਨਾ ਲੈ ਰਹੇ ਦੱਸ ਵੀ ਰਹੇ ਉਹਨੂੰ ਦੱਸੋ ਨਾ ਉਹ ਅਸੀਂ ਤਫਤੀਸ਼ ਅਸੀਂ ਤਫਤੀਸ਼ ਦੌਰਾਨ ਉਹਨੂੰ ਪੜਤਾਲ ਕਰਾਂਗੇ ਨਾ। ਜੇ ਉਹ ਦੱਸ ਰਹੀ ਹੈ ਵੀ ਸਰਕਾਰ ਦਾ ਇਹ ਰਾਸ਼ਨ ਘਟੀਆ, ਦੇਖੋ ਜੀ ਮਹਾਰਾਜ ਇਹੋ ਜਿਹਾ ਜਿਹੜਾ ਘਟੀਆ ਰਾਸ਼ਨ ਵਾਲੀ ਗੱਲ ਹੈ ਨਾ, ਉਹ ਵੀ ਤਫਤੀਸ਼ ਦਾ ਇੱਕ ਹਿੱਸਾ ਸੀ। ਉਹਨਾਂ ਨੂੰ ਕਹਾਂਗੇ ਸਾਬਤ ਕਰੋ ਜੀ ਘਟੀਆ, ਤਾਂ ਤਫਤੀਸ਼ ਦੌਰਾਨ ਇਹ ਸਾਰੀਆਂ ਗੱਲੀਆਂ ਵਿਚਾਰੀਆਂ ਜਾਣਗੀਆਂ।
ਇਹਨਾਂ ਦਾ ਵੀ ਪੱਖ ਸੁਣਿਆ ਜਾਊਗਾ ਔਰ ਦੂਸਰੀ ਧਿਰ ਦਾ ਵੀ ਪੱਖ ਸੁਣਿਆ, ਦੋਨੇ ਧਿਰਾਂ ਦਾ ਪੱਖ। ਤਫਤੀਸ਼ ਦਾ ਮਤਲਬ ਇਹ ਹੁੰਦਾ ਵੀ ਉਹਨੂੰ ਇੱਕ ਬਿਆਨ ਦੇ ਆਧਾਰ 'ਤੇ ਕਾਰਵਾਈ ਹੋ ਜਾਂਦੀ ਇੱਕ ਵਾਰੀ, ਉਸ ਤੋਂ ਬਾਅਦ ਤਫਤੀਸ਼ ਦੌਰਾਨ ਜੇ ਕੋਈ ਗੱਲ ਸੱਚੀ ਹੁੰਦੀ ਹੈ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਂਦੀ, ਜੇ ਕੋਈ ਨਹੀਂ ਸਬੂਤ ਦੇ ਸਕਦਾ ਬੰਦਾ ਤਾਂ ਉਹ ਕਹਿ ਸਕਦਾ। ਚੌਲ ਹੈ ਜੀ ਜਿਹੜੇ ਬਿਲਕੁਲ ਕਾਲੇ ਹੈ, ਨਿੱਕੀ ਨਿੱਕੀ ਕਿਨਕੀ ਹੈ, ਜਿਹੜਾ ਆਟਾ ਉਹ ਲੇਟੀ ਹੈ ਉਹ ਗੁੱਝਦਾ ਨਹੀਂ ਹੈਗਾ, ਸਾਨੂੰ ਨਹੀਂ ਪਤਾ ਜੀ ਚੌਲਾਂ ਦਾ, ਸਾਨੂੰ ਨਹੀਂ ਪਤਾ ਕਿ ਉਹ ਸੂਜੀ ਹੈ ਕੀ ਨਹੀਂ। ਸਾਡੇ ਤਾਂ ਜੀ ਇਹਨਾਂ ਨੇ ਪਰਚਾ ਕਰਾਤਾ ਵੀ ਇਹਨਾਂ ਨੇ ਮਿੜਗੋ ਕਿਉਂ ਪਾਈ ਆ, ਤਿੰਨ ਜਣਾਂ 'ਤੇ ਪਰਚਾ ਜੀ ਪਰਮਜੀਤ ਕੌਰ ਦੇ ਮੋਬਾਈਲ ਤੋਂ ਮਿੜਗੋ ਪਈ ਸੀਗੀ, ਅਤੇ ਮੇਰੇ ਇੱਥੇ ਉਹ ਬੁੜੀਆਂ ਦੋ ਤਿੰਨ ਜਣੀਆਂ ਵਿਚਾਰੀਆਂ ਸਮਾਨ ਵਿਖਾਉਣ ਆਈਆਂ ਸੀ ਆਪਦਾ, ਅਤੇ ਇਸ ਕਾਰਨ ਮੇਰੇ ਘਰ ਸੀਗੀਆਂ ਤਾਂ ਪਤਾ ਮੈਨੂੰ। ਇਸ ਤੋਂ ਇਲਾਵਾ ਜਿੰਨਾ ਜਗ੍ਹਾ 'ਤੇ ਰਾਸ਼ਨ ਵੰਡਿਆ ਵੀ ਜਾ ਰਿਹਾ ਹੈ ਉਹਨਾਂ ਜਗ੍ਹਾਵਾਂ ਦਾ ਵੀ ਕੋਈ ਚੰਗਾ ਹਾਲ ਨਹੀਂ ਹੈ। ਬਠਿੰਡਾ ਦੀਆਂ ਹੀ ਇਹ ਤਸਵੀਰਾਂ ਨੇ ਜਿਸ ਵਿੱਚ ਸਰਕਾਰੀ ਰਾਸ਼ਨ ਵੰਡਿਆ ਜਾ ਰਿਹਾ ਹੈ ਅਤੇ ਸੋਸ਼ਲ ਡਿਸਟੈਂਸਿੰਗ ਦੀਆਂ ਇੱਥੇ ਧੱਜੀਆਂ ਉੱਡਦੀਆਂ ਦਿਖਾਈ ਦਿੰਦੀਆਂ ਨੇ। ਕਿਵੇਂ ਲੋਕਾਂ ਦਾ ਇਕੱਠ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਰਾਸ਼ਨ ਵੰਡਿਆ ਜਾ ਰਿਹਾ ਹੈ ਅਤੇ ਲੋਕਾਂ ਵਿੱਚ ਬੇਸਬਰੀ ਵੀ ਸਾਫ਼ ਤੌਰ 'ਤੇ ਦੇਖੀ ਜਾ ਸਕਦੀ ਹੈ। ਜਿਨ੍ਹਾਂ ਨੂੰ ਤਾਂ ਰਾਸ਼ਨ ਮਿਲ ਗਿਆ ਉਹ ਤਾਂ ਲੈ ਕੇ ਉੱਥੋਂ ਚੱਲਦੇ ਬਣੇ, ਪਰ ਬਹੁਤ ਸਾਰੇ ਲੋਕਾਂ ਨੂੰ ਇੱਥੇ ਰਾਸ਼ਨ ਵੀ ਨਹੀਂ ਮਿਲਿਆ ਹੈ ਅਤੇ ਉਹ ਇੱਕ ਵਾਰ ਫਿਰ ਤੋਂ ਸਰਕਾਰ ਦੇ ਅੱਗੇ ਗੁਹਾਰ ਲਾਉਂਦੇ ਦਿਖਾਈ ਦਿੱਤੇ ਕਿ ਸਾਨੂੰ ਰਾਸ਼ਨ ਮਿਲਣਾ ਚਾਹੀਦਾ ਹੈ, ਅਸੀਂ ਆਪਣੇ ਘਰਾਂ ਦਾ ਗੁਜ਼ਾਰਾ ਕਿਵੇਂ ਕਰਾਂਗੇ। ਖਾਸ ਤੌਰ 'ਤੇ ਜੋ ਯੂਪੀ ਬਿਹਾਰ ਤੋਂ ਆਏ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਉਹ ਕਹਿੰਦੇ ਨੇ ਕਿ ਪੰਜਾਬ ਦੀ ਸਰਕਾਰ ਸਾਡਾ ਪੱਲਾ ਕਿਉਂ ਨਹੀਂ ਫੜਦੀ। ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕੋਈ ਨਾ ਕੋਈ ਵੀਡੀਓ ਜਾਰੀ ਕਰਕੇ ਪ੍ਰਵਾਸੀ ਭਾਈਚਾਰੇ ਨੂੰ ਕਿਹਾ ਜਾਂਦਾ ਹੈ ਕਿ ਅਸੀਂ ਤੁਹਾਡੇ ਨਾਲ ਹਾਂ, ਮੈਂ ਹੀ ਤੁਹਾਡਾ ਮੁੱਖ ਮੰਤਰੀ ਹਾਂ, ਪਰ ਆਏ ਦਿਨ ਕੋਈ ਨਾ ਕੋਈ ਪ੍ਰਵਾਸੀ ਭਾਈਚਾਰੇ ਦੀ ਅਜਿਹੀ ਵੀਡੀਓ ਆ ਜਾਂਦੀ ਹੈ ਜਿਸ ਦੇ ਵਿੱਚ ਉਹ ਸਰਕਾਰ ਨੂੰ ਗੁਹਾਰ ਲਾਉਂਦੇ ਨੇ ਕਿ ਮਹੀਨਾ ਹੋ ਚੱਲਿਆ ਹੈ ਸਾਡੇ ਤੱਕ ਰਾਸ਼ਨ ਨਹੀਂ ਪਹੁੰਚਿਆ। ਖਾਸ ਤੌਰ 'ਤੇ ਬਠਿੰਡਾ ਦੇ ਵਿੱਚ ਇਹ ਤਸਵੀਰਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਜਿੱਥੇ ਵਿਤਕਰੇ ਦੀਆਂ ਸ਼ਿਕਾਇਤਾਂ ਵੀ ਲੋਕਾਂ ਵੱਲੋਂ ਕੀਤੀਆਂ ਜਾਂਦੀਆਂ ਨੇ। ਸੋ ਇਹ ਸਨ ਕੁਝ ਉਹ ਖਬਰਾਂ ਜਿਨ੍ਹਾਂ ਵੱਲ ਅਸੀਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦੇ ਸਾਂ। ਅੱਜ ਦੀਆਂ ਇਹ ਜ਼ਰੂਰੀ ਖਬਰਾਂ ਸਨ। ਜੇਕਰ ਇਹਨਾਂ ਖਬਰਾਂ ਬਾਰੇ ਪੰਜਾਬੀ ਪ੍ਰਾਈਮ ਟਾਈਮ ਬਾਰੇ ਤੁਹਾਡੀ ਕੋਈ ਰਾਏ ਜਾਂ ਸੁਝਾਅ ਹੈ ਤਾਂ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜਾਂ ਸੁਝਾਅ ਦੇ ਸਕਦੇ ਹੋ। ਜੇਕਰ ਤੁਸੀਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਇਸੇ ਤਰ੍ਹਾਂ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਯੂਟਿਊਬ 'ਤੇ ਦ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਵਾਲਾ ਬਟਨ ਜ਼ਰੂਰ ਦਬਾਲਣਾ। ਅਤੇ ਜੇਕਰ ਇਹ ਪੰਜਾਬੀ ਪ੍ਰਾਈਮ ਟਾਈਮ ਤੁਸੀਂ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ 'ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦ ਪੰਜਾਬ ਟੀਵੀ, ਹਰ ਖਬਰ ਦਾ ਸੱਚ।